हमेशा ही लजीज होता है। अरे नहीं बेटा, खाना आज मैंने नहीं बहू ने बनाया है। ये खाने का जादू है या तुम्हारे हाथों का? ये मेरे मसालों का जादू है, महक मसाले। सेहत है तो जिंदगी है, और जब सेहत की बात होगी तो पुखराज एलोवेरा से शुरुआत होगी, जो न केवल आपको बीमारियों से बचाए बल्कि स्वस्थ और खूबसूरत भी बनाए। पुखराज, माँ के हाथ का खाना तो हमेशा ही लजीज होता है। अरे नहीं बेटा, खाना आज मैंने नहीं बहू ने बनाया है। ये खाने का जादू है या तुम्हारे हाथों का? ये मेरे मसालों का जादू है, महक मसाले। दोस्तों, मैं हथवाड़ी अपनी प्यारी प्रिया राजवंश, तुसी देख रहे हो अपना फेवरेट शो सैर पंजाब दी। दोस्तों आज मैं तुहानू लेके आई हां श्री अमृतसर साहिब विच, जिथे तुहानू मैं लेके चलांगी इत्थे दीआं वखरीआं थावां ते दसांगी इहदे इतिहास बारे ते होर बहुत थावां बारे दसांगी। जिवें कि तुसी जानदे हो अमृतसर विच तां काफी कुछ फेमस है, वड़ियां हो गए, पापड़ हो गए, कुलचा फेमस हो गया, बहुत कुछ है होर इत्थे। ते फिर उडीका दी तुहानू असीं लेके चलदे हां गुरु दी नगरी विच, कराने दर्शन इतों की वक्रिया वक्रिया थावान नाल गुरुद्वारा साहब लैके जाने तो होर जो भी इतने फेवरेट है तो फेमस है थानू तो रूबरू कराने। फिर देर कर दी आओ चलिए। ਬਹੁਤ ਜ਼ਿਆਦਾ ਅਸੀਂ ਇੰਕਲੂਡਿੰਗ ਅਸੀਂ ਖੁਦ ਅਸੀਂ ਫਰੈਂਡਸ ਆ, ਤੋ ਆਫਟਰ ਕਾਲਜ ਅਸੀਂ ਇਹ ਸੋਚ ਰਹੇ ਹਾਂ ਕਿ ਅਸੀਂ ਵੀ ਉਹ ਜੁਆਇਨ ਕਰਨਾ। ਅੱਛਾ, ਕਿ ਉਹਦੇ ਕਾਫੀ ਅੱਛੇ ਰਿਜ਼ਲਟਸ ਵੀ ਬਹੁਤ ਅੱਛੇ ਨੇ, ਆਪਣਾ ਮੇਕਅਪ ਵੀ ਇੱਕ ਦੋ ਵਾਰ ਉੱਥੇ ਹੋਇਆ ਤੇ ਬਹੁਤ ਵਧੀਆ ਉਹਨਾਂ ਨੇ ਸਾਨੂੰ ਰੈਡੀ ਕੀਤਾ। ਵੀ ਅਸੀਂ ਆਪਣੇ ਬ੍ਰਦਰ ਦੀ ਮੈਰਿਜ ਤੋਂ ਉੱਥੋਂ ਰੈਡੀ ਹੋਏ ਸੀ, ਦੈਟਸ ਵਾਈ ਅਸੀਂ ਇਹ ਕਿ ਜੁਆਇਨ ਹੋ ਹੀ ਕਰਨਾ ਹੁੰਦਾ। ਵਾਓ, ਇੰਨਾ ਸੁਣ ਕੇ ਤਾਂ ਮੈਂ ਵੀ ਜਾਣ ਨੂੰ ਜ਼ਰੂਰ ਜਾਵਾਂਗੀ। ਬੈਸਟ ਵਿੱਚ ਤਾਂ ਔਰੇਨ ਮੰਨਿਆ ਜਾਂਦਾ ਹੈ, ਬਿਕਾਜ਼ ਲਾਈਕ ਮੈਂ ਮੇਰੀ ਸਿਸਟਰ ਦੀ ਮੈਰਿਜ ਹੋਈ ਸੀ, ਸੋ ਮੈਂ ਇੱਥੋਂ ਤਿਆਰ ਹੋਈ ਹਾਂ ਤੇ ਬਹੁਤ ਵਧੀਆ ਮੇਕਅਪ ਸੀਗਾ। ਔਰੇਨ ਵਾਲਾ ਸਭ ਤੋਂ ਬੈਸਟ ਹੈ। ਮਤਲਬ ਤੁਸੀਂ ਟਰਾਈ ਕੀਤਾ ਹੈ, ਕੀ ਸਪੈਸ਼ਲਿਟੀ ਉੱਥੇ? ਜਦੋਂ ਵੈਡਿੰਗਸ ਹੁੰਦੀਆਂ ਨੇ ਤੇ ਸਭ ਤੋਂ ਜ਼ਿਆਦਾ ਅਸੀਂ ਉੱਥੇ ਜਾਂਦੇ ਹਾਂ, ਸਾਰੀ ਫੈਮਿਲੀ ਉੱਥੇ ਤਿਆਰ ਹੁੰਦੀ ਹੈ। ਮਤਲਬ ਮੈਨੂੰ ਵੀ ਜਾਣਾ ਚਾਹੀਦਾ ਫਿਰ ਟਰਾਈ ਕਰਨਾ ਚਾਹੀਦਾ। ਬਿਲਕੁਲ ਜਾਣਾ ਚਾਹੀਦਾ। ਅੱਛਾ, ਤੇ ਸਲੋਨ ਯਹਾਂ ਕਾ ਔਰੇਨ ਹੈ? ਔਰੇਨ, ਔਰੇਨ। ਤੇ ਮੇਰੇ ਤੋਂ ਹੁਣ ਰਹਿ ਨਹੀਂ ਹੋ ਰਿਹਾ, ਮੈਂ ਜਾਵਾਂਗੀ, ਖਾਵਾਂਗੀ ਇਹਨਾਂ ਸਾਰੀਆਂ ਚੀਜ਼ਾਂ ਨੂੰ,
ਦਿਖਾਵਾਂਗੀ ਤੁਹਾਨੂੰ ਵੱਖਰੀਆਂ ਵੱਖਰੀਆਂ ਥਾਵਾਂ ਜਿਨ੍ਹਾਂ ਦੇ ਨਾਮ ਅਸੀਂ ਤੁਹਾਨੂੰ ਦਿਖਾਏ ਹੈ, ਸੁਣਨ 'ਚ ਆਏ ਹੈ, ਤੇ ਫਿਰ ਦੇਰ ਕਾਹਦੀ, ਆਓ ਅਸੀਂ ਚੱਲੀਏ ਤੇ ਲਈਏ ਨਜ਼ਾਰੇ ਇਹਨਾਂ ਥਾਵਾਂ ਦੇ। ਹਾਂਜੀ ਦੋਸਤੋ, ਅੰਮ੍ਰਿਤਸਰ ਸ਼ਹਿਰ ਦੀ ਸੈਰ ਕਰਦੇ ਕਰਦੇ ਮੈਂ ਇਸ ਟਾਈਮ ਪਹੁੰਚ ਗਈ ਹਾਂ ਐਮੀਨੈਂਟ ਮਾਲ ਦੇ ਵਿੱਚ, ਤੇ ਜਿਵੇਂ ਅਸੀਂ ਗੱਲ ਕਰ ਰਹੇ ਸੀ ਓਰੇਨ ਬਿਊਟੀ ਸਲੂਨ ਦੇ ਬਾਰੇ, ਉਹ ਲਓ ਉਹ ਲੱਭਤਾ ਮੈਂ, ਉਹ ਪਿੱਛੇ ਮੇਰੇ ਆ ਗਿਆ, ਤੇ ਫਿਰ ਅਸੀਂ ਕਿਉਂ ਨਾ ਸ਼ੁਰੂਆਤ ਓਰੇਨ ਸਲੂਨ ਦੇ ਨਾਲ ਹੀ ਕਰੀਏ। ਮੈਂ ਤਾਂ ਚੱਲੀ ਹਾਂ, ਫਿਰ ਤੁਹਾਨੂੰ ਕਾਹਦੀ ਉਡੀਕ, ਆ ਜਾਓ ਮੇਰੇ ਨਾਲ। ਇੱਥੇ ਸਕਿਨ ਟ੍ਰੀਟਮੈਂਟਸ ਹੋ ਰਹੇ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਲੈਂਜਿੰਗ ਹੋ ਰਹੀ ਹੈ, ਕਲੈਂਜਿੰਗ ਤੋਂ ਬਾਅਦ ਫੇਸ ਐਨਾਲਾਈਜ਼ਿੰਗ ਹੁੰਦਾ ਹੈ। ਇਹਦੇ ਇਸ ਪ੍ਰੋਸੀਜਰ ਦੇ ਵਿੱਚ ਪ੍ਰੋਪਰ ਹਰਬਲ ਪ੍ਰੋਡਕਟਸ ਯੂਜ਼ ਹੁੰਦੇ ਨੇ, ਹਰਬਲ ਪ੍ਰੋਡਕਟਸ ਯੂਜ਼ ਕਰਕੇ ਕੋਈ ਵੀ ਸਾਈਡ ਇਫੈਕਟ ਨਹੀਂ ਹੋ ਸਕਦੇ। ਐਂਡ ਜਿਵੇਂ ਤੁਸੀਂ ਮੇਰੇ ਫੇਸ 'ਤੇ ਦੇਖ ਰਹੇ ਹੋ ਗਲੋ ਹੈ, ਇਸੇ ਤਰ੍ਹਾਂ ਇਹਨਾਂ ਦੇ ਫੇਸ 'ਤੇ ਵੀ ਬਹੁਤ ਗਲੋ ਆ ਜਾਏਗਾ ਕਲੈਂਜਿੰਗ ਅਤੇ ਫੇਸ ਐਨਾਲਾਈਜ਼ਿੰਗ ਦੇ ਬਾਰੇ। ਅਤੇ ਸਭ ਤੋਂ ਸਪੈਸ਼ਲ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਇੱਥੇ ਓਰੇਨ ਕਿੱਟ ਹੁੰਦੀ ਹੈ ਅਵੇਲੇਬਲ, ਜਿਹਦੇ ਵਿੱਚ ਪ੍ਰੋਡਕਟਸ ਪੂਰੇ ਹੀ ਸੇਫ ਐਂਡ ਸਿਕਿਓਰ ਹੁੰਦੇ ਕਿਸੇ ਲਈ ਵੀ ਯੂਜ਼ ਕਰਨ ਲਈ। ਜਿਵੇਂ ਤੁਸੀਂ ਇਹ ਦੇਖ ਸਕਦੇ ਹੋ, ਇੱਥੇ ਓਰੇਨ ਦੀ ਕਿੱਟ ਪਈ ਹੋਈ ਹੈ ਵਿਦ ਐਵਰੀਥਿੰਗ ਯੂਜ਼। ਸੋ ਦੋਸਤੋ, ਇਹੀ ਸੀ ਸਕਿਨ ਟ੍ਰੀਟਮੈਂਟ ਦੇ ਬਾਰੇ, ਇੱਥੇ ਹੋਰ ਕੀ ਕੁਛ ਖਾਸ ਹੈ, ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਗੇ, ਆ ਜਾਓ। ਦੋਸਤੋ, ਹੁਣ ਅਸੀਂ ਬੈਠੇ ਹਾਂ ਓਰੇਨ ਬਿਊਟੀ ਅਕੈਡਮੀ ਦੇ ਮੈਨੇਜਰ ਨਾਲ, ਜਿਨ੍ਹਾਂ ਦਾ ਨਾਮ ਹੈ ਪਵਨ ਅਗਸਤਿਆ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਬਹੁਤ ਵਧੀਆ ਜੀ, ਸੁਣਾਓ। ਮੈਂ ਵੀ ਠੀਕ ਹਾਂ ਜੀ। ਤੁਸੀਂ ਦੱਸੋ, ਤੁਹਾਡੀ ਅਕੈਡਮੀ ਕਦੋਂ ਅਸਟੈਬਲਿਸ਼ ਹੋਈ ਸੀ? ਹਮਾਰੀ ਜੋ ਕੰਪਨੀ ਹੈ ਵੋ ਕੈਨੇਡਾ ਬੇਸ ਹੈ। ਇਸ ਕੰਪਨੀ ਨੂੰ ਕੈਨੇਡਾ ਮੇਂ ਰਜਿਸਟਰ ਕੀਆ ਗਿਆ ਇਸ ਲਈ ਤਾਕਿ ਵਹਾਂ ਕੀ ਜੋ ਐਜੂਕੇਸ਼ਨ ਹੈ, ਵਹਾਂ ਕੀ ਜੋ ਕੁਆਲਿਟੀ ਹੈ, ਵੋ ਇੰਡੀਆ ਮੇਂ ਪ੍ਰੋਵਾਈਡ ਕੀ ਜਾਏ। ਔਰ ਇਸ ਕੰਪਨੀ ਕੋ ਅੰਮ੍ਰਿਤਸਰ ਮੇਂ ਲਾਇਆ ਗਿਆ ਥਾ 16 April 2009 ਮੇਂ। ਮੇਨ ਜੋ ਮੋਟਿਵ ਹਮਾਰਾ ਯਹੀ ਹੈ ਕਿ ਜੋ ਐਜੂਕੇਸ਼ਨ ਬੱਚੇ ਬਾਹਰ ਲੈਣੇ ਜਾਤੇ ਹੈ, ਹਮ ਉਨਕੋ ਇੰਡੀਅਨ ਪ੍ਰਾਈਸ ਟੈਗ ਮੇਂ ਯਹਾਂ ਇਸ ਲੈਵਲ ਪੇ, ਯਹਾਂ ਯਹਾਂ ਪੇ ਮਤਲਬ ਇੰਡੀਆ ਮੇਂ ਉਨਕੋ ਹਰ ਇੱਕ ਲੈਵਲ ਦੇ ਪਾਏ, ਤੋ ਲੈਵਲ ਸਾਰੇ ਹਮ ਯਹਾਂ ਪੇ ਕਰਵਾਤੇ ਹੈਂ ਉਨਕੋ, ਔਰ ਉਨਕੋ ਈਜ਼ੀ ਵੀ ਰਹਿਤਾ ਹੈ। ਹਮਾਰੇ ਪਾਸ 70% ਬੱਚੇ ਜੋ NRI ਆਤੇ ਹੈ, ਜਿਨਕੋ ਬਾਹਰ ਜਾ ਕੇ ਲਾਇਸੈਂਸ ਦੇਣਾ ਈਜ਼ੀ ਹੋ ਜਾਤਾ ਹੈ। ਹਮਾਰੇ ਸਰਟੀਫਿਕੇਟਸ ਕੇ ਬੇਸ ਪੇ ਲਾਇਸੈਂਸ ਬਹੁਤ ਈਜ਼ੀਲੀ ਮਿਲ ਜਾਤਾ ਹੈ। ਜੈਸੇ WHO, UNICEF, UNESCO, ਹੈਲਥ ਕੇ ਔਰਗਨਾਈਜੇਸ਼ਨਸ ਆਪਣੇ ਸੁਣਾ ਹੋਗਾ, ਵੈਸੇ ਹੀ ਸਿਪਟੈਕ, ਬੈਪਟੈਕ ਔਰ ਸਿਡੈਸਕੋ ਬਿਊਟੀ ਔਰਗਨਾਈਜੇਸ਼ਨਸ ਹੈ। ਹਮਾਰੇ ਪਾਸ ਸਿਪਟੈਕ ਵੀ ਹੈ ਔਰ ਸਿਡੈਸਕੋ ਵੀ ਹੈ। ਹਮਾਰੇ ਜਿਤਨੇ ਵੀ ਐਗਜ਼ਾਮਿਨੇਸ਼ਨ ਆਫਿਸਰਸ ਹੈ ਵੋ ਸਾਰੇ ਸਿਡੈਸਕੋ ਕੁਆਲੀਫਾਈਡ ਹੈ, ਜਿਸਮੇਂ ਨਮਿਤਾ ਮੈਮ ਹੈ, ਮੋਨਿਕਾ ਸ਼ਰਮਾ ਹੈ, ਭਾਰਤੀ ਸ਼ਰਮਾ ਹੈ ਔਰ ਪੂਜਾ ਗਈ ਹੈ। ਔਰ ਹਮਾਰੀ ਜਿਤਨੀ ਵੀ ਫੈਕਲਟੀ ਹੈ ਵੋ ਸਾਰੇ ਸਰਟੀਫਾਈਡ ਟ੍ਰੇਨਰ ਹੈ ਬਾਏ ਸਿਪਟੈਕ। ਤੋ ਹਮਾਰੇ ਯਹਾਂ ਪੇ ਜੋ ਐਜੂਕੇਸ਼ਨ ਹੈ ਵੋ ਕੁਆਲਿਟੀ ਐਜੂਕੇਸ਼ਨ ਦੀ ਜਾਤੀ ਹੈ। ਹਮ ਗਵਰਨਮੈਂਟ ਅਥੋਰਾਈਜ਼ ਸਰਟੀਫਿਕੇਸ਼ਨਸ ਵੀ ਪ੍ਰੋਵਾਈਡ ਕਰਤੇ ਹੈ, ਜੋ ਬੱਚੇ ਜ਼ਿਆਦਾ ਨਹੀਂ ਪੇ ਕਰ ਸਕਤੇ ਔਰ ਕਲ ਕੋ ਗਵਰਨਮੈਂਟ ਜੋਬ ਚਾਹਤੇ ਸੀ, ITIs ਵਗੈਰਾ ਮੇਂ ਹੋ ਗਏ, ਤੋ ਹਮ ਵੋ ਫੈਸਿਲਿਟੀਜ਼ ਵੀ ਦੇਤੇ ਹੈ ਉਨਕੋ। ਤੇ ਸਰ, ਤੁਸੀਂ ਇੰਨਾ ਸਭ ਕੁਛ ਤਾਂ ਪ੍ਰੋਵਾਈਡ ਕਰਤਾ, ਹੁਣ ਅੱਗੇ ਤੁਹਾਡੇ ਫਿਊਚਰ ਪਲਾਨਸ ਕੀ, ਕਿ ਜੋ ਤਾਂ ਹੁਣ ਤੁਸੀਂ ਅਵੇਲੇਬਲ ਕੀਤਾ ਹੋਇਆ, ਇਹਦੇ ਨਾਲ ਤੁਸੀਂ ਹੋਰ ਐਡੀਸ਼ਨਲ ਕੀ ਹੋਰ ਕੁਛ ਪ੍ਰੋਵਾਈਡ ਕਰਨਾ ਚਾਹੁੰਦੇ ਹੋ? ਮੇਨ ਜੋ ਹਮ ਅੱਜ ਕੱਲ੍ਹ ਜੋ ਚੀਜ਼ ਹਮਨੇ ਸ਼ੁਰੂ ਕੀ ਹੈ ਵੋ ਇਹ ਕਿ ਹਮ ਲੋਗੋਂ ਨੇ ਬਾਹਰ ਜਿੱਥੇ ਵੀ ਪਲੇਸਮੈਂਟ ਸੈਂਟਰਸ ਹੈ, ਹਮਨੇ ਉਨਕੇ ਸਾਥ ਕੰਟੈਕਟ ਕੀਆ ਹੈ। ਹਮਾਰੇ ਸਟੂਡੈਂਟਸ ਜੋ ਯਹਾਂ ਪੇ ਸਟੱਡੀ ਬੇਸ ਬਾਹਰ ਜਾ ਰਹੇ ਹੈ, ਉਨਕੋ ਹਮ ਬਾਹਰ ਜੋਬ ਮੇਂ ਹੈਲਪ ਕਰ ਰਹੇ ਹੈ। ਜੈਸੇ ਹਮੇ ਹਮਾਰੇ ਸਟੂਡੈਂਟਸ 2 months ਪ੍ਰਾਇਰ ਬਤਾ ਦੇਤੇ ਹੈ ਕਿ ਹਮ ਇਸ ਸਿਟੀ ਮੇਂ ਜਾ ਰਹੇ ਹੈ, ਤੋ ਹਮਾਰਾ ਮੇਨ ਮੋਟਿਵ ਹੋਤਾ ਹੈ ਕਿ ਹਮ ਉਸ ਸ਼ਹਿਰ ਮੇਂ ਇੱਕ ਪਲੇਸਮੈਂਟ ਸੈਂਟਰ ਢੂੰਡ ਕੇ ਉਨਕੋ ਅੱਛੀ ਸੀ ਪਲੇਸਮੈਂਟ ਦੇ ਸਕੇ, ਤਾਂ ਕਿ ਉਨਕੋ ਇਹ ਦਿੱਕਤ ਨਾ ਆਏ। ਸਿਰਫ ਓਰੇਨ ਹੀ ਇੱਕ ਐਸੀ ਕੰਪਨੀ ਹੈ ਫਿਲਹਾਲ ਨੌਰਥ ਇੰਡੀਆ ਮੇਂ ਜੋ ਆਪਕੋ ਡਿਪਲੋਮਾਸ ਕੇ ਸਾਥ DMC ਪ੍ਰੋਵਾਈਡ ਕਰਤੀ ਹੈ, ਕਿਉਂਕਿ ਕੋਈ ਵੀ ਅਕੈਡਮੀ ਆਪਕੋ DMC ਨਹੀਂ ਦੇਤੀ। ਤੋ ਹਮਾਰੇ ਯਹਾਂ ਪੇ ਆਪਕੋ ਡਿਪਲੋਮਾ ਵੀ ਦਿਆ ਜਾਤਾ ਹੈ ਔਰ ਸਾਥ ਮੇਂ DMC ਵੀ ਦੀ ਜਾਤੀ ਹੈ। ਜਬ ਆਪ ਆਪਣਾ ਵੈਲਿਡੇਸ਼ਨ ਨੰਬਰ ਅਪਲਾਈ ਕਰਤੇ ਹੋ ਵੈਬਸਾਈਟ ਪੇ, ਤੋ ਆਪਕਾ ਪੂਰਾ ਡਿਟੇਲ ਆ ਜਾਤਾ ਹੈ, ਦੈਟ ਇਜ਼ ਸਰਟੀਫਾਈਡ। ਲਓ ਜੀ, ਅਕੈਡਮੀ ਤਾਂ ਦੇਖ ਲਈ, ਕਲਾਸਿਸ ਵੀ ਦੇਖ ਲਈਆਂ, ਤੇ ਹੁਣ ਕਰਦੇ ਹਾਂ ਸੈਰ ਅਕੈਡਮੀ ਟੂ ਸਲੂਨ ਦੀ।
वाओ, ये तो बहुत वधिया है। सो ओके ओके। सो दोस्तों जिन्हें तुसी देख सकते हो, मैं अपनी सब तो फेवरेट जगह पर आ गई हूँ जिते बहुत ही बहुत ज़्यादा वधिया नेल आर्ट हो रहा है, तुसी देख सकते हो। तो मैं तो बहुत ज़्यादा एक्साइटेड हाँ ये सब देख के, क्योंकि मैं इस वक्त करा सकती हाँ। तो तुसी देख सकते हो, इतने हर कलर के नेल पेंट है, हर कलर। तुसी जिहड़ा नेल पेंट जिहड़ा भी टाइप का करना करवाना चाहते हो, मैम एक्सपर्ट हैगे वो कर सकते हैं। प्रॉपर वधिया तरीके नाल अलाइनमेंट होई पई है प्रोडक्ट्स की। सो दोस्तों मैं इस टाइम हैगी हाँ नेल आर्ट एक्सपर्ट मनमीत मैम के नाल, जो कि मैं दसनगे कि ये सब जो उन्होंने डिस्प्ले किया की है। हेलो मैम। हेलो मैम, तुम मैं दसो, मैं बहुत एक्साइटेड, बहुत ज़्यादा सोने हैं, एक की चीज़ें है। ये हमारा 3D वर्क है। ओके, स्टेक्शन है, ठीक है। एंड ये हमारा 3D वर्क है। वाओ, आई मस्ट से बहुत वधिया है। सो फ्रेंड्स, नेल एक्सटेंशन नाल जदों इंगेजमेंट होवे तो बहुत वधिया तरीके नाल तुसी अपने नेल डेकोरेट कर सकते हो। तो मैं तो बहुत एक्साइटेड हाँ, तुम कहीं वेट कर रहे हो, क्योंकि मैं तो करन वाली नहीं, मैं करन वाली हाँ, क्योंकि मैम मेरा नेल आर्ट वर्क हुण करन लगे। आओ फिर देखिए किद्दां करदे आ। फ्रेंड्स जिदा तुम देख रहे हो मेरा नेल आर्ट हो रहा, मैं तो बहुत शौक है करवाउण दा। तो स्पैशली जो मेरी इंगेजमेंट होएगी ना, तो मैं इतने आना, क्योंकि बहुत बहुत प्यारे डिस्प्ले किए हैं ना नेल्स। मेरे मामा ने तो मैं खिंच के इतने लाना, तो जिन्हें आए मैं आप ही दौड़ाना। पर तुम आओ इतने ट्राई करो ओरेन ब्यूटी सैलून में, तो उन्होंने फेमस नेल आर्ट वर्क। दोस्तों हुण साडे नाल मौजूद ने सलून दे मैनेजर, आओ करिए उन्हां नाल गलबात ते जानिए सलून दे बारे। सत श्री अकाल मैम। हैलो मैम, तुहाडा नाम? एलिजाबेथ गिल। सो मैम, तुसीं सानूं दस्सो कि तुहाडे सलून बारे बहुत कुछ सुनने नूं मिलिया। असीं मार्केट भी घूमी, बहुत कुछ देखिया, होर बहुत सलून सीगे। तो फिर ओरेन सलून दी की स्पैशलिटी है कि इहदा नाम ज़्यादा सुनना चाहुंदा है? दैट इज़ बिकॉज कि जो हमारे डायरेक्टर्स हैं, हमारा टीम वर्क है, एवरी वन इज़ वेरी पोटेंशियल। सब अपना बहुत एफर्ट्स डालते हैं इन वर्किंग एवरी वन टुगेदर। एंड देन माई नमिता जो हमारे यहाँ के डायरेक्टर्स हैं, शी हर सेल्फ इज़ सिडिस्को सर्टिफाइड। तो विदाउट मतलब शी इज़ सर्टिफाइड, तो नेचुरल सी बात है हम किसी को फॉर ग्रांटेड भी हायर नहीं करते। वी मेक श्योर कि हमारी एक प्रॉपर ट्रेनिंग हो, which is approximately we take 1 month to judge a person, and uske baad hi we take people and hire them. So we actually have professionals here. So ma'am, jo to products di gal aandi hai, jo vi itthe products use kite jande, unna bare tusi ki kehna chahoge? We use herbal products, and jiski wajah se it doesn't harm anyone. मतलब किसी भी क्लाइंट को हार्म नहीं करता है, और हमारे जो रेट्स हैं दोज आर वेरी रीजनेबल। वी यूज़ गुड प्रोडक्ट्स एट रीजनेबल कॉस्ट, तो दैट इज़ द रीज़न क्लाइंट्स आर अटैच्ड विद अस। दैट इज़ आवर मेन मोटिव, जहाँ से वी हैव क्रॉस सो मेनी लाइक 8 months और यू टेक 8 to 9 months, जिसकी वजह से वी हैव लैंडेड इन टू अ बिग स्टेप, जहाँ पे अब हम वी आर लाइक यू कैन से कि वी आर अमंग दैट टॉप 3। एग्जैक्टली सलून, सो इट्स दैट्स द बेस्ट थिंग अबाउट इट, कि रीजनेबल कॉस्ट पे जहाँ पे एवरीबडी एनीबडी कैन कम फ्रॉम एनीवेयर एंड दे टेक देयर सर्विसेज। थैंक यू सो मच मैम। सो दोस्तों ए सी ओरेन ब्यूटी सैलून जिथे मैं थोनों लेके आई, वक्रिया वक्रिया चीज़ा दिखाई इतने की फेमस है। एंड सब तो वड्डी चीज़, इतने कोई भी आके अपनी नॉर्मल रीजनेबल प्राइस दी रीच विच आके कुछ भी करवा सकता है। मैं तो बहुत एक्साइटेड हाँ, क्योंकि मैं इस तो बाद तुम्हें दिखाने बाद बहुत कुछ करवाने वाली हाँ। सो तुम कहीं वेट करनी, तुम भी आओ चेक करो तो नज़ारे लुट्टो। तब तक असं चलते अपने नेक्स्ट वेन्यू, तो फिर देर कर दी, आओ चलिए। माँ के हाथ का खाना तो हमेशा ही लजीज होता है। अरे नहीं बेटा, खाना आज मैंने नहीं बहू ने बनाया है। ये खाने का जादू है या तुम्हारे हाथों का? ये मेरे मसालों का जादू है, महक मसाले। सेहत है तो जिंदगी है, और जब सेहत की बात होगी तो पुखराज एलोवेरा से शुरुआत होगी, जो न केवल आपको बीमारियों से बचाए बल्कि स्वस्थ और खूबसूरत भी बनाए। पुखराज मार्केट में आया है ये योग किट, पहली बार दिमाग और ताकत की होगी बच्चों में भरमार। बच्चों के शरीर में न रहने दे कोई कमी, योग किट में एलोवेरा अश्वगंधा शंख पुष्पी और ब्रह्मी। बच्चों के मामले में क्यों कानों के कच्चे हैं? अरे आप हमारे पेरेंट्स हो, हम तो आपके बच्चे हैं। आप भी समझदार पेरेंट्स बने, बच्चों के लिए योकिड चुने। पुखराज प्योर हर्बल का योकिड, आपके बच्चों का हेल्थ एंड ब्रेन बूस्टर। माँ के हाथ का खाना तो हमेशा ही लजीज होता है। अरे नहीं बेटा, खाना आज मैंने नहीं बहू ने बनाया है।
खाने का जादू है या तुम्हारे हाथों का? ये मेरे मसालों का जादू है, महक मसाले। कंपनीज की गल की जाए, कोई यह स्पेशल प्रोडक्ट जिहड़ा मतलब इत्थे कोई कंपनीज खास जिहड़ी इत्थे अमृतसर विच सेल करदी होवे? अमृतसर च नीर पेन ऑयल। नीर पेन ऑयल, सत श्री अकाल जी। की नाम है तुहाडा? शुभम। शुभम ते तुहाडा? शालू। जी गल की जाए किहड़े प्रोडक्ट्स दी, कोई कंपनी इत्थे बहुत वैल नोन होए ते ओह किहड़ी होएगी? इत्थे नीर पेन ऑयल हैगा आ, ओहदी की कहिंदे आ ओह कंपनी बहुत वधिया हैगी आ। ते नीर पेन ऑयल दी स्पेशलिटी की है? ਲੋਜਿਕ ਹੁੰਦੇ ਪਏ ਅਸੀਂ ਬਾਜ਼ਾਰ ਵਿੱਚ, ਉੱਥੇ ਬੜੇ ਯੰਗ ਜਿਹੇ ਅੰਕਲ ਆ ਰਹੇ ਆ, ਅਤੇ ਕਿਉਂ ਨਾ ਉਹਨਾਂ ਨਾਲ ਗੱਲਬਾਤ ਕੀਤੀ ਜਾਏ। ਆਓ ਫਿਰ ਚਲੀਏ। ਬੁਲਟ 'ਤੇ ਆ ਰਹੇ ਆ, ਓਏ ਹੋਏ, ਸਤਿ ਸ਼੍ਰੀ ਅਕਾਲ ਅੰਕਲ ਜੀ। ਅਰੇ ਵਾਹ, ਇਹ ਤਾਂ ਬੁਲਟ ਚਲਾਉਂਦੇ ਪਏ ਆ। ਚਲੋ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਅੰਕਲ ਜੀ। ਅੰਕਲ ਜੀ ਤੁਹਾਡੀ ਉਮਰ ਕਿੰਨੀ ਹੈ? 74 ਇਅਰਸ। ਔਰ ਇੰਨੀ ਉਮਰ ਦੇ ਵਿੱਚ ਤੁਸੀਂ ਬੁਲਟ ਚਲਾਉਂਦੇ ਪਏ ਹੋ? ਤੁਹਾਡੀ ਬੁਲਟ ਚਲਾਉਣ ਦਾ ਕੀ ਰਾਜ਼ ਹੈਗਾ? ਮੈਂ ਦਹੀਂ ਕੁਝ ਖਾਣਾ ਬਜ਼ੁਰਗ ਖੜੇ ਆ ਤੇ ਉਹ ਆਰਾਮ ਨਾਲ ਤੁਹਾਨੂੰ ਤੁਹਾਡੇ ਸਾਹਮਣੇ ਖੜੇ ਬੱਚੇ ਨੂੰ ਸਕੂਲ ਤੋਂ ਲੈ ਕੇ ਜਾ ਰਹੇ ਨੇ ਤੇ ਸੁਜੈਸਟ ਕਰਦੇ ਨੇ ਕਿ ਨੀਰ ਪੇਨ ਆਇਲ ਯੂਜ਼ ਕੀਤਾ ਜਾਏ। ਲਓ ਜੀ, ਗਰਮੀ ਤਾਂ ਬਾਹਰ ਬਹੁਤ ਸੀ ਤੇ ਮੈਂ ਹੁਣ ਛਾਵੇਂ ਆ ਗਈ ਹਾਂ, ਇੱਥੇ ਘੁੰਮਦੀ ਪਈ ਹਾਂ, ਨਵੇਂ ਨਵੇਂ ਨਜ਼ਾਰੇ ਦੇਖਦੀ ਪਈ ਹਾਂ, ਤੇ ਆਓ ਤੁਹਾਨੂੰ ਵੀ ਘੁਮਾਉਂਦੀ ਹਾਂ। ਕੋਈ ਆਉਂਦਾ ਪਿਆ, ਚਲੋ ਗੱਲ ਕਰੀਏ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕਿੱਥੇ ਘੁੰਮਦੇ ਆਉਂਦੇ ਪਏ ਹੋ? ਬਸ ਸ਼ੋਪਿੰਗ ਕਰਨ ਆਏ ਸੀ। ਅੱਛਾ ਅੱਛਾ, ਤੇ ਜਦੋਂ ਗੱਲ ਕੀਤੀ ਜਾਏ ਇੱਥੇ ਫੇਮਸ ਕੰਪਨੀ ਦੀ, ਕੋਈ ਇੱਥੇ ਹੈਗੀ ਜਿਹੜੀ ਕੁਛ ਫੇਮਸ ਪ੍ਰੋਡਕਟ ਮੈਨੂਫੈਕਚਰ ਕਰਦੀ ਹੋਏ? ਨੀਰ ਪੇਨ ਆਇਲ ਹੈ, ਤੇ ਕਿ ਮੇਰੇ ਦਾਦੀ ਜੀ ਦੀ ਮੈਡੀਸਿਨ ਚੱਲਦੀ ਹੈ ਉੱਥੋਂ, ਤੇ ਸਾਰਾ ਉੱਥੋਂ ਹੀ ਮਟੀਰੀਅਲ ਜਾਂਦਾ, ਤੇ ਹੁਣ ਉਹ ਬਿਲਕੁਲ ਠੀਕ ਨੇ। ਮਤਲਬ ਕਾਫੀ ਇਫੈਕਟਿਵ ਹੈ? ਬਹੁਤ ਜ਼ਿਆਦਾ ਇਫੈਕਟਿਵ ਹੈ। ਦੋਸਤੋ, ਅੰਮ੍ਰਿਤਸਰ ਦੀ ਸੈਰ ਕਰਦੇ ਕਰਦੇ ਅਸੀਂ ਬਹੁਤ ਜਾਣਕਾਰੀ ਲਈ, ਕਈ ਹੋਰ ਥਾਵਾਂ 'ਤੇ ਵੀ ਲੈ ਕੇ ਗਏ, ਲੋਕਾਂ ਨੂੰ ਵੀ ਮਿਲੇ, ਪਰ ਇੱਕ ਨਾਮ ਬਹੁਤ ਹੀ ਕਾਮਨ ਸੁਣਨ 'ਚ ਮਿਲਿਆ ਸੀ, ਉਹ ਸੀ ਨੀਰ ਪੇਨ ਆਇਲ। ਦੋਸਤੋ, ਇਹਦਾ ਮੇਨ ਹੈੱਡ ਆਫਿਸ ਪੰਜਾਬ ਵਿੱਚ ਇੱਥੇ ਅੰਮ੍ਰਿਤਸਰ ਵਿੱਚ ਹੈ, ਅਤੇ ਹੁਣ ਅਸੀਂ ਬੈਠੇ ਹਾਂ ਉਹਨਾਂ ਦੇ ਮੇਨ ਆਫਿਸ ਵਿੱਚ ਅਤੇ ਗੱਲ ਕਰਾਂਗੇ ਉੱਥੇ ਦੇ ਸੇਲਸ ਮੈਨੇਜਰ ਨਾਲ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ। ਤੁਸੀਂ ਸਾਨੂੰ ਦੱਸੋ ਕਿ ਨੀਰ ਪੇਨ ਆਇਲ ਕਦੋਂ ਇਸਟੈਬਲਿਸ਼ ਹੋਇਆ ਸੀ, ਕਿਉਂਕਿ ਇਹਦੇ ਬਾਰੇ ਕਾਫੀ ਸੁਣਨ ਨੂੰ ਮਿਲਿਆ ਸੀ, ਲੋਕਾਂ ਨਾਲ ਵੀ ਗੱਲਬਾਤ ਕੀਤੀ, ਅਤੇ ਇਹਦੀ ਮੇਨ ਇਸਟੈਬਲਿਸ਼ਮੈਂਟ ਕਦੋਂ ਹੋਈ ਸੀ? Nir Pen Oil came into the market in the year 2013 under the banner of Nil Formulations. ਤੇ ਜੇ ਗੱਲ ਕੀਤੀ ਜਾਏ ਇਹਦੀ ਪਾਪੂਲੈਰਿਟੀ ਦੀ, ਕਾਫੀ ਕੁਝ ਸੁਣਨ ਨੂੰ ਮਿਲਿਆ ਕਿ ਇਹ ਕਾਫੀ ਇਫੈਕਟਿਵ ਹੈ, ਤੇ ਇਹਦੀ ਪਾਪੂਲੈਰਿਟੀ ਦੇ ਕੀ ਰੀਜ਼ਨਸ ਹੈ? The reasons for its popularity are it's very effective and it gives very quick relief to the person who is applying this, and we assure the customers that it's not having any side effect and all. ਤੇ ਮੈਮ, ਹੁਣ ਤੱਕ ਇੰਨੇ ਲੋਕਾਂ ਨੇ ਇਹਨੂੰ ਯੂਜ਼ ਕਰ ਚੁੱਕੇ ਹੈ ਅਤੇ ਅੱਗੇ ਵੀ ਕਰਨਾ ਚਾਹੁਣਗੇ, ਅਤੇ ਹੁਣ ਤੱਕ ਤੁਸੀਂ ਆਪਣੀ ਮਾਰਕੀਟ ਦੇ ਥਰੂ ਇਹ ਕਿੱਥੇ ਕਿੱਥੇ ਸੇਲ ਕੀਤਾ, ਅਤੇ ਹੁਣ ਅੱਗੇ ਕਿੱਥੇ ਪਹੁੰਚਾਉਣਾ ਚਾਹੁੰਦੇ ਹੋ ਆਪਣੇ ਪ੍ਰੋਡਕਟ ਨੂੰ? ਐਕਸੈਪਟ ਆਲ ਦਾ ਸਿਟੀਜ਼ ਇਨ ਪੰਜਾਬ, ਇਟਸ ਆਲਸੋ ਅਵੇਲੇਬਲ ਇਨ ਹਿਮਾਚਲ, ਹਰਿਆਣਾ, J&K ਐਂਡ ਰਾਜਸਥਾਨ ਐਂਡ ਆਲ ਓਵਰ ਦਾ ਇੰਡੀਆ। ਮਤਲਬ ਤੁਸੀਂ ਹਰ ਥਾਂ 'ਤੇ ਇਹਨੂੰ ਸੈਂਡ ਕਰ ਰਹੇ ਹੋ ਕਿ ਲੋਕਾਂ ਨੂੰ ਮੁਸ਼ਕਿਲ ਤੋਂ ਆਸਾਨੀ ਮਿਲੇ, ਅਤੇ ਬਹੁਤ ਵਧੀਆ ਹੈ ਕਿਉਂਕਿ ਇਹ ਮੈਨੂੰ ਕਾਫੀ ਸੁਣਨ ਨੂੰ ਮਿਲਿਆ। ਨੀਰ ਪੇਨ ਆਇਲ ਬਾਰੇ ਅਸੀਂ ਸੁਣਤਾ ਵੀ ਬਹੁਤ ਲਿਆ, ਸੇਲਸ ਮੈਨੇਜਰ ਨਾਲ ਗੱਲ ਵੀ ਕੀਤੀ, ਅਤੇ ਤੁਸੀਂ ਵੀ ਇਹਨੂੰ ਜ਼ਰੂਰ ਯੂਜ਼ ਕਰੋ, ਅਪਲਾਈ ਕਰੋ ਅਤੇ ਆਪਣੇ ਦਰਦਾਂ ਤੋਂ ਰਾਹਤ ਪਾਓ। ਇਹ ਗੱਲ ਕੀਤੀ ਸੀ ਅਸੀਂ ਹੁਣ ਸੇਲਸ ਮੈਨੇਜਰ ਦੇ ਨਾਲ, ਅਤੇ
ਆਓ ਅਸੀਂ ਹੁਣ ਗੱਲ ਕਰੀਏ ਇੱਥੇ ਦੇ ਜਨਰਲ ਮੈਨੇਜਰ ਦੇ ਨਾਲ ਤੇ ਜਾਣੀਏ ਕਿ ਨਿਰ ਪੇਨ ਆਇਲ ਦਾ ਬੇਸ ਐਕਚੁਅਲੀ ਕੀ ਹੈ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਜੀ। ਮੈਮ ਤੁਸੀਂ ਦੱਸੋ ਕਿ ਅਸੀਂ ਮਾਰਕੀਟ ਵਿੱਚ ਘੁੰਮੇ, ਨਿਰ ਪੇਨ ਆਇਲ ਦੇ ਬਾਰੇ ਬਹੁਤ ਕੁਝ ਸੁਣਿਆ, ਇਸ ਪ੍ਰੋਡਕਟ ਨੇ ਬਹੁਤ ਘੱਟ ਸਮੇਂ ਦੇ ਵਿੱਚ ਆਪਣੀ ਬਹੁਤ ਵਧੀਆ ਪਛਾਣ ਬਣਾਈ ਹੈ, ਅਤੇ ਇਹਦੇ ਵਿੱਚ ਕੀ ਖਾਸ ਹੈ ਜੋ ਇਹਨੇ ਇੰਨੀ ਕੁ ਤਰੱਕੀ ਬਹੁਤ ਘੱਟ ਸਮੇਂ ਵਿੱਚ ਹਾਸਲ ਕੀਤੀ ਹੈ? ਮਾਰਕੀਟ ਵਿੱਚ ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਨੇ ਜੋ ਆਪਣੇ ਪ੍ਰੋਡਕਟਸ ਲੈ ਕੇ ਆਉਂਦੀਆਂ ਨੇ, ਪਰ ਅਸੀਂ ਹਰ ਚੀਜ਼ ਦਾ ਧਿਆਨ ਰੱਖਦੇ ਹੋਏ ਇਹ ਪ੍ਰੋਡਕਟ ਬਣਵਾਇਆ ਹੈ। ਇਸ ਦੀ 3 ਵਾਰ ਟੈਸਟਿੰਗ ਲੈਬ ਹੁੰਦੀ ਹੈ ਤਾਂ ਕਿ ਅਗਰ ਇਸਨੂੰ ਕੋਈ ਯੂਜ਼ ਕਰੇ ਤਾਂ ਉਸਨੂੰ ਕੋਈ ਸਾਈਡ ਇਫੈਕਟ ਨਾ ਹੋਵੇ। ਇਸ ਦੇ ਕਰਕੇ ਲੋਕ ਇਸਨੂੰ ਬਹੁਤ ਪਸੰਦ ਕਰਦੇ ਨੇ, ਯੂਜ਼ ਕਰਦੇ ਨੇ। ਅੱਛਾ, ਅਤੇ ਮੈਮ ਇਹ ਪ੍ਰੋਡਕਟ ਤੁਸੀਂ ਯੂਜ਼ ਕੀਤਾ, ਅਤੇ ਮਤਲਬ ਤੁਹਾਡਾ ਕਿਹੋ ਜਿਹਾ ਤਜਰਬਾ ਰਿਹਾ ਜੇ ਤੁਸੀਂ ਇਹ ਪ੍ਰੋਡਕਟ ਯੂਜ਼ ਕੀਤਾ ਹੈ ਤਾਂ? ਜੀ ਮੈਮ, ਮੈਂ ਯੂਜ਼ ਕੀਤਾ ਹੈ, ਮੇਰੀ ਫੈਮਿਲੀ ਨੇ ਵੀ ਯੂਜ਼ ਕੀਤਾ ਹੈ, ਐਜ਼ ਅ ਸਾਰੇ ਸਾਡਾ ਸਟਾਫ ਮੈਂਬਰ ਵੀ ਯੂਜ਼ ਕਰਦੇ ਨੇ, ਜੋ ਓਲਡ ਏਜ ਹੈਗੇ ਨੇ ਉਹ ਸਾਰੇ ਯੂਜ਼ ਕਰਦੇ ਨੇ। ਬਹੁਤ ਅੱਛਾ ਰਿਜ਼ਲਟ ਰਿਹਾ ਹੈ, ਮਾਰਕੀਟ ਤੋਂ ਵੀ ਬਹੁਤ ਅੱਛਾ ਰਿਜ਼ਲਟ ਆਇਆ ਸੀ। ਮਤਲਬ ਇਫੈਕਟਿਵ ਹੈ, ਕਿਸੇ ਨੇ ਵੀ ਜਿਹਨੇ ਯੂਜ਼ ਕੀਤਾ ਉਹ ਆਪਣੀ ਪੇਨਸ ਤੋਂ ਰਿਲੀਫ ਹੋਇਆ ਹੀ ਹੋਇਆ? ਜੀ ਮੈਮ, ਕੁਇਕ ਰਿਲੀਫ ਮਿਲਿਆ ਸਾਰਿਆਂ ਨੂੰ। ਅਤੇ ਮੈਮ ਜਦੋਂ ਗੱਲ ਕੀਤੀ ਜਾਏ ਨਿਰ ਪੇਨ ਆਇਲ ਦੀ, ਇਸ ਤਰ੍ਹਾਂ ਦੇ ਹੋਰ ਕਿੰਨੇ ਆਇਲ ਮਾਰਕੀਟ ਵਿੱਚ ਅਵੇਲੇਬਲ ਹੈ, ਪਰ ਹਰ ਇੱਕ ਨਾਲ ਫਰਕ ਨਹੀਂ ਪੈਂਦਾ, ਸੋ ਇਹਦੇ ਵਿੱਚ ਬੇਸਿਕਲੀ ਕੀ ਹੈ? ਮਤਲਬ ਇਹ ਹਰਬਲ ਹੈ, ਜੇ ਹਰਬਲ ਹੈ ਤਾਂ ਕਿਸ ਤਰ੍ਹਾਂ ਇਹਦੇ ਵਿੱਚ ਕੀ ਪ੍ਰੈਜੈਂਟ ਹੈ ਜੋ ਇਹਨੂੰ ਬਹੁਤ ਜ਼ਿਆਦਾ ਹਰਬਲ ਅਤੇ ਯੂਜ਼ਫੁਲ ਬਣਾਉਂਦਾ? ਜੀ ਮੈਮ, 100% ਹਰਬਲ ਹੈ, ਇਹਦੇ ਵਿੱਚ ਇੱਕ ਮਹਾਨਾਰਾਇਣ ਨੇ ਤੇਲ ਹੈ ਜੋ ਕਿ 117 ਜੜੀ ਬੂਟੀਆਂ ਨਾਲ ਬਣਦਾ ਹੈ। ਇਹ ਬਹੁਤ ਪੁਰਾਣੇ ਸਮੇਂ ਤੋਂ ਚੱਲਦਾ ਰਿਹਾ, ਪੁਰਾਣੇ ਯੁੱਗ ਵਿੱਚ ਲੋਕ ਇਸ ਨੂੰ ਯੂਜ਼ ਕਰਦੇ ਸੀ, ਅਸੀਂ ਇਸ ਦਾ ਮਿਸ਼ਰਣ ਬਣਾ ਕੇ ਇੱਕ ਪ੍ਰੋਪਰ ਤੇਲ ਤਿਆਰ ਕੀਤਾ ਹੈ। ਅਤੇ ਫਿਰ ਇਸ ਪ੍ਰੋਡਕਟ ਦੀ ਕਾਫੀ ਲੈਬ ਟੈਸਟਿੰਗ ਵੀ ਹੋਈ ਹੋਏਗੀ? ਹਾਂਜੀ ਮੈਮ, 3 ਵਾਰ ਲੈਬ ਟੈਸਟਿੰਗ ਹੁੰਦੀ ਹੈ ਇਸਦੀ। ਅਤੇ ਮਤਲਬ ਕਿ ਤੁਸੀਂ ਉਮੀਦ ਕਰਦੇ ਹੋਵੋਗੇ ਕਿ ਮਤਲਬ ਹੁਣ ਜਿੰਨਾ ਤੁਹਾਡੇ ਪ੍ਰੋਡਕਟ ਨੇ ਨਾਮ ਕਮਾਇਆ ਅੱਗੇ ਹੋਰ ਕਮਾਓ, ਤਾਂ ਮਤਲਬ ਤੁਸੀਂ ਹੋਰ ਕਿੰਨੀ ਥਾਵਾਂ 'ਤੇ ਇਹਨੂੰ ਲਾਂਚ ਕਰਨਾ ਚਾਹੁੰਦੇ ਹੋ ਤਾਂ ਕਿ ਲੋਕਾਂ ਨੂੰ ਪਤਾ ਚੱਲੇ ਇਸ ਤੇਲ ਦੇ ਬਾਰੇ? ਇਹ ਉੱਤਰ ਭਾਰਤ 5 ਸਟੇਟਸ ਵਿੱਚ ਲਾਂਚ ਕੀਤਾ ਗਿਆ ਹੁਣ ਤੱਕ, ਹਿਮਾਚਲ, J&K, ਹਰਿਆਣਾ, ਰਾਜਸਥਾਨ। ਅਤੇ ਮੈਂ ਉਮੀਦ ਕਰਦੀ ਹਾਂ ਮੈਮ ਜਿਸ ਤਰ੍ਹਾਂ ਤੁਹਾਡੀ ਕੰਪਨੀ ਨੇ ਹੁਣ ਨਾਮ ਕਮਾਇਆ ਅੱਗੇ ਵੀ ਨਾਮ ਕਮਾਏਗੀ, ਅਤੇ ਤੁਹਾਨੂੰ ਬਹੁਤ ਬਹੁਤ ਕੰਗਰੈਚੁਲੇਸ਼ਨਸ ਕਿ ਤੁਹਾਡੇ ਪ੍ਰੋਡਕਟ ਨੇ ਇੰਨੇ ਘੱਟ ਸਮੇਂ ਵਿੱਚ ਇੰਨਾ ਨਾਮ ਕਮਾਇਆ। ਥੈਂਕ ਯੂ ਸੋ ਮਚ। ਥੈਂਕ ਯੂ। ਸੋ ਦੋਸਤੋ, ਇਸੀ ਗੱਲਬਾਤ ਇੱਥੇ ਦੀ ਮੈਨੇਜਮੈਂਟ ਟੀਮ ਦੇ ਨਾਲ, ਮੈਂ ਤੁਹਾਨੂੰ ਇਹੀ ਐਡਵਾਈਸ ਕਰਾਂਗੀ ਤੁਸੀਂ ਇਸ ਪ੍ਰੋਡਕਟ ਨੂੰ ਯੂਜ਼ ਕਰੋ ਤਾਂ ਕਿ ਤੁਸੀਂ ਆਪਣੇ ਦਰਦਾਂ ਤੋਂ ਰਾਹਤ ਪਾਓ, ਅਤੇ ਕਿਉਂਕਿ ਮੇਰੇ ਨਾਨੀ ਮਾਂ ਜੀ ਵੀ ਗੋਡਿਆਂ ਦੇ ਮਰੀਜ਼ ਨੇ, ਤਾਂ ਮੈਂ ਵੀ ਉਹਨਾਂ ਨੂੰ ਜਾ ਕੇ ਜ਼ਰੂਰ ਐਡਵਾਈਸ ਕਰਾਂਗੀ ਕਿ ਉਹ ਨਿਰ ਪੇਨ ਆਇਲ ਯੂਜ਼ ਕਰਨ ਅਤੇ ਆਪਣੇ ਦਰਦ ਤੋਂ ਰਾਹਤ ਪਾਉਣ। ਹੁਣ ਤੱਕ ਤੁਹਾਨੂੰ ਬਹੁਤ ਕੁਝ ਦਿਖਾਇਆ, ਆਓ ਫਿਰ ਅਸੀਂ ਚੱਲੀਏ ਤੁਹਾਨੂੰ ਹੋਰ ਵੀ ਬਹੁਤ ਕੁਝ ਦਿਖਾਈਏ। ਬੈਸਟ ਹੋਟਲ ਜਿਹੜਾ ਸਭ ਤੋਂ ਵਧੀਆ ਖਾਣਾ ਪ੍ਰੋਵਾਈਡ ਕਰਦਾ ਉਹ ਕਿਹੜਾ ਹੈ? ਨਰੂਲਾ। ਦੋਨੋਂ ਇਕੱਠੇ ਬੋਲੇ, ਤੁਸੀਂ ਜਾਣਦੇ ਰਹਿੰਦੇ ਹੋ। ਅੱਛਾ, ਨਰੂਲਾ ਹੋਟਲ। ਨਰੂਲਾ ਹੋਟਲ, ਉਹਦੀ ਕੀ ਸਪੈਸ਼ਲਿਟੀ ਹੈ? ਜ਼ਾਇਕਾ ਬਹੁਤ ਵਧੀਆ ਹੈ। ਜ਼ਾਇਕਾ ਵਧੀਆ ਹੈ। ਨਰੂਲਾ ਹੋਟਲ ਜਿਹੜਾ ਹੈ ਬਹੁਤ ਜ਼ਿਆਦਾ ਫੇਮਸ ਹੈ, ਇੱਥੇ ਰੈਸਟੋਰੈਂਟ ਵਧੀਆ, ਨਰੂਲਾ ਹੋਟਲ, ਅਸੀਂ ਜੈਸੇ ਵੀ ਕਾਲਜ ਤੋਂ ਬਾਅਦ ਹਮੇਸ਼ਾ ਉੱਥੇ ਹੀ ਜਾਂਦੇ ਹਾਂ। ਅੱਛਾ ਜੀ, ਮਤਲਬ ਖਾਣ ਪੀਣ ਵਿੱਚ ਹੋਟਲ ਨਰੂਲਾ ਫੇਮਸ ਹੈ। ਦੋਸਤੋ, ਜਦੋਂ ਗੱਲ ਕਰੀਏ ਅਸੀਂ ਸੈਰ ਦੀ, ਸੈਰ ਪੰਜਾਬ ਦੇ ਇਸ ਐਪੀਸੋਡ ਵਿੱਚ ਮੈਂ ਤੁਹਾਨੂੰ ਲੈ ਕੇ ਗਈ ਬਥੇਰੀਆਂ ਥਾਵਾਂ 'ਤੇ, ਗੱਲਬਾਤ ਕੀਤੀ ਲੋਕਾਂ ਨਾਲ, ਰੂਬਰੂ ਕਰਾਇਆ ਇੱਥੇ ਦੀ ਵੱਖਰੇ ਵੱਖਰੇ ਨਜ਼ਾਰਿਆਂ ਦੇ ਨਾਲ, ਪਰ ਜਦੋਂ ਗੱਲ ਆ ਜਾਵੇ ਭੁੱਖ ਦੀ, ਫਿਰ ਨਹੀਂ ਮੇਰੇ ਤੋਂ ਘੁੰਮ ਆਉਂਦਾ, ਕਿਉਂਕਿ ਮੇਰਾ ਚਿੱਤ ਘਾਉਂ ਮਾਊ ਕਰਦਾ ਪਿਆ ਅਤੇ ਭੁੱਖ ਲੱਗੀ ਹੈ। ਕੋਈ ਹੋਟਲ ਚਾਹੀਦਾ ਹੈ, ਕਿਹੜਾ ਨਾਮ ਸੀਗਾ, ਬੜਾ ਫੇਮਸ ਨਾਮ ਸਾਨੂੰ ਚਾਹਿਆ ਸੀ ਕੋਈ ਕਹਿ ਰਿਹਾ ਸੀ, ਉਹ ਹਾਂ ਸੱਚ, ਹੋਟਲ ਨਰੂਲਾ ਔਰਬ। ਹਾਂ, ਆਹ ਵਾਲਾ ਦੇਖੋ, ਮੈਂ ਇੱਥੇ ਖੜੀ ਹਾਂ, ਤੁਹਾਨੂੰ ਲੈ ਕੇ ਚੱਲਦੀ ਹਾਂ ਅੰਦਰ, ਟੇਸਟ ਕਰਦੇ ਹਾਂ ਇੱਥੇ ਦੇ ਜ਼ਾਇਕੇ ਦਾ, ਅਤੇ ਰੱਜ ਕੇ ਪੇਟ ਭਰੀਏ ਤਾਂ ਕਿ ਅੱਗੇ ਮੈਂ ਤੁਹਾਨੂੰ ਲੈ ਕੇ ਜਾਵਾਂ ਹੋਰ ਥਾਵਾਂ 'ਤੇ, ਅਤੇ ਰੂਬਰੂ ਕਰਾਵਾਂ ਉੱਥੇ ਦੀਆਂ ਵੱਖਰੀਆਂ ਵੱਖਰੀਆਂ ਖਾਸ ਚੀਜ਼ਾਂ ਬਾਰੇ। ਚਲੋ ਫਿਰ। ਵਾਓ, ਕਿੰਨਾ ਵਧੀਆ ਰੂਮ,
ਬਿਲਕੁਲ ਮੇਰੇ ਮਹਿਲਾ ਵਰਗਾ ਤੇ ਮਹਿਲਾ ਦੇ ਸੁਪਨਿਆਂ ਵਰਗਾ। ਵੈਲ ਦੋਸਤੋ, ਤੁਸੀਂ ਦੇਖ ਰਹੇ ਹੋ ਮੈਂ ਤੁਹਾਨੂੰ ਇਸ ਰੂਮ ਵਿੱਚ ਲੈ ਕੇ ਆਈ ਹਾਂ। ਪ੍ਰੋਪਰਲੀ ਅੱਜ ਦੇ ਲੇਟੈਸਟ ਡਿਜ਼ਾਈਨਸ ਨਾਲ ਬਣਿਆ ਹੋਇਆ, ਪ੍ਰੋਪਰ ਫੈਸਿਲਿਟੀਜ਼ ਨੇ, ਵਧੀਆ ਇਨਫਰਾਸਟ੍ਰਕਚਰ ਹੈ, ਪ੍ਰੋਪਰ ਲਾਈਟਿੰਗ ਹੈ, ਵੈਲ ਏਅਰ ਕੰਡੀਸ਼ਨਡ ਹੈ, ਫਲੋਰਿੰਗ ਵੀ ਪੂਰੀ ਪ੍ਰੋਪਰ ਹੋਈ ਹੋਈ ਹੈ ਅਤੇ ਪੂਰੇ ਤਰੀਕੇ ਨਾਲ ਤੁਸੀਂ ਆਰਾਮ ਨਾਲ ਇੱਥੇ ਤੁਸੀਂ ਇੰਜੋਏ ਕਰ ਸਕਦੇ ਹੋ, ਟੀ ਵੀ ਦੇਖ ਸਕਦੇ ਹੋ। ਲਓ ਜੀ, ਅਸੀਂ ਘੁੰਮ ਫਿਰ ਵੀ ਲਿਆ, ਤੁਹਾਨੂੰ ਥਾਵਾਂ ਵੀ ਦਿਖਾਤੀਆਂ, ਲੋਕਾਂ ਨਾਲ ਗੱਲਬਾਤ ਵੀ ਕਰਤੀ, ਰਹਿਣ ਦੀਆਂ ਥਾਵਾਂ ਵੀ ਦਿਖਾਤੀਆਂ, ਪਰ ਜਦ ਗੱਲ ਆਉਂਦੀ ਹੈ ਖਾਣੇ ਦੀ ਤਾਂ ਹੁਣ ਮੈਂ ਬੈਠੀ ਹਾਂ। ਆਹ ਦੇਖ ਲਓ, ਤੁਹਾਡੇ ਸਾਹਮਣੇ ਸਟਾਰਟਰ ਡਿਸਪਲੇਡ ਹੈ। ਮੂੰਹ 'ਚ ਮੇਰੇ ਬਹੁਤ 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 ਜ਼ਿਆਦਾ ਪਾਣੀ ਆ ਰਿਹਾ ਕਿਉਂਕਿ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ। ਫਿਰ ਦੇਰ ਕਾਹਦੀ, ਆਓ ਤੁਹਾਨੂੰ ਮੈਂ ਇੰਟਰੋਡਿਊਸ ਕਰਾਵਾਂ ਸਟਾਰਟਰਸ ਦੇ ਵਿੱਚ ਕੀ ਹੈ। ਇਹ ਥਾਈ ਪਨੀਰ ਹੈ, ਦਿਸ ਇਜ਼ ਚਿਕਨ ਮਿਊਨਿਸ, ਇਹ ਦਮ ਆਲੂ ਹੈ। ਮੇਰੇ ਮੰਮਾ ਨੂੰ ਦਮ ਆਲੂ ਬਹੁਤ ਜ਼ਿਆਦਾ ਪਸੰਦ ਹੈ ਪਰ ਮੈਨੂੰ ਥਾਈ ਪਨੀਰ ਬਹੁਤ ਜ਼ਿਆਦਾ ਪਸੰਦ ਹੈ ਅਤੇ ਉਹਨੂੰ ਦੇਖ ਕੇ ਮੇਰੇ ਮੂੰਹ 'ਚ ਬਹੁਤ ਪਾਣੀ ਆ ਰਿਹਾ। ਫਿਰ ਵੇਟ ਕੀ ਕਰਨੀ, ਚਲੋ ਅਸੀਂ ਟਰਾਈ ਕਰਦੇ ਹਾਂ। ਦਾਲ ਮੱਖਣੀ ਮੇਰੀ ਸਭ ਤੋਂ ਫੇਵਰੇਟ ਦਾਲ ਆ। ਇਹਨੂੰ ਕਹਿੰਦੇ ਆ ਅਸਲੀ ਜ਼ਾਇਕਾ। ਹੋਟਲ ਨਰੂਲਾ ਔਰਮ ਦਾ ਜ਼ਾਇਕਾ ਕਾਬਿਲੇ ਤਾਰੀਫ ਹੈ। ਤੁਸੀਂ ਵੀ ਆਓ, ਖਾਣੇ ਦਾ ਆਨੰਦ ਮਾਣੋ ਅਤੇ ਇੰਜੋਏ ਕਰੋ, ਕਿਉਂਕਿ ਇੱਥੇ ਹਰ ਵਰਾਇਟੀ ਬਹੁਤ ਹੀ ਲਾਜਵਾਬ ਹੈ। ਅਤੇ ਹੁਣ ਜਿੱਥੇ ਅਸੀਂ ਖਾਣਾ ਖਾਧਾ ਤਾਂ ਕਿਉਂ ਨਾ ਅਸੀਂ ਉਹਨਾਂ ਦੇ ਐੱਮ ਡੀ ਸਰਦਾਰ ਪ੍ਰੀਤਪਾਲ ਸਿੰਘ ਨਾਲ ਗੱਲਬਾਤ ਕਰੀਏ। ਆਓ ਫਿਰ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਸਰ, ਅਸੀਂ ਅੰਮ੍ਰਿਤਸਰ ਘੁੰਮੇ, ਬਹੁਤ ਲੋਕਾਂ ਨਾਲ ਗੱਲਬਾਤ ਕੀਤੀ, ਜਦੋਂ ਵੀ ਜ਼ਾਇਕਾ ਜਾਂ ਖਾਣੇ ਦੀ ਗੱਲ ਆਉਂਦੀ ਸੀ ਸਭ ਤੋਂ ਪਹਿਲਾਂ ਤੁਹਾਡੇ ਹੋਟਲ ਦਾ ਨਾਮ ਆਉਂਦਾ ਸੀ। ਹੋਰ ਵੀ ਕਿੰਨੇ ਸਾਰੇ ਹੋਟਲ ਹੈ ਪਰ ਇੱਕ ਹੀ ਗੱਲ ਇੱਕ ਖਾਸ ਹੈਗੀ ਤੁਹਾਡੇ ਹੋਟਲ ਦੀ ਕਿ ਹਰ ਇੱਕ ਦੇ ਮੂੰਹ 'ਤੇ ਤੁਹਾਡੇ ਹੋਟਲ ਦਾ ਨਾਮ ਚੜਿਆ ਹੋਇਆ। ਥੈਂਕ ਯੂ ਫੋਰ ਕੰਪਲੀਮੈਂਟ, ਬਟ ਮੇਨ ਇਹੀ ਹੈ ਕਿ ਅਸੀਂ ਸਰਵਿਸ ਨੂੰ ਲੈ ਕੇ ਬਹੁਤ ਜ਼ਿਆਦਾ ਪਰਟੀਕੁਲਰ ਹੈਗੇ ਹਾਂ, ਫੂਡ ਦੀ ਕੁਆਲਿਟੀ ਲੈ ਕੇ ਬਹੁਤ ਜ਼ਿਆਦਾ ਸਿੰਸੀਅਰ ਹਾਂ, ਅਸੀਂ ਉਹਦੀ ਹਾਈਜੀਨਿਕ ਨੂੰ ਬਹੁਤ ਪ੍ਰੈਫਰੈਂਸ ਦਿੰਦੇ ਹਾਂ। ਕਿਉਂਕਿ ਸਰ ਮੈਂ ਤਾਂ ਬਹੁਤ ਜ਼ਿਆਦਾ ਇੰਪ੍ਰੈਸ ਹੋਈ ਸੀ ਕਿਉਂਕਿ ਜਦੋਂ ਮੈਂ ਤੁਹਾਡਾ ਹੋਟਲ ਦਾ ਸਰਵੇ ਕੀਤਾ, ਮੈਨੂੰ ਰੂਮ ਸਾਰੀ ਦੀ ਫੈਸਿਲਿਟੀਜ਼ ਬਹੁਤ ਵਧੀਆ ਲੱਗੀਆਂ ਨੇ ਅਤੇ ਅੱਜ ਜੋ ਵੀ ਤੁਸੀਂ ਪਲਾਨ ਕੀਤਾ ਹੋਇਆ ਇਹਦੇ ਨਾਲ ਨਾਲ ਤੁਸੀਂ ਫਿਊਚਰ ਵਿੱਚ ਹੋਰ ਕੀ ਕਰਨਾ ਚਾਹੋਗੇ? ਅਸੀਂ ਫਿਊਚਰ 'ਚ ਇੱਕ ਹੋਰ ਹੋਟਲ ਲਿਆਉਣ ਦੀ ਤਿਆਰੀ 'ਚ ਹੈਗੇ ਹਾਂ ਜੀ, ਅਤੇ ਦੇਖੋ ਬਾਬਾ ਜੀ ਕਿਰਪਾ ਕਰਨ ਜਲਦੀ ਲੈ ਕੇ ਆਵਾਂਗੇ ਜੀ। ਜਿਹੜੇ ਬੱਚੇ ਕੁਛ ਰੋਕ ਲੈ ਲੋਕ ਰਹਿ ਗਏ ਨੇ ਜਿਨ੍ਹਾਂ ਦੇ ਮੂੰਹ 'ਤੇ ਤੁਹਾਡੇ ਹੋਟਲ ਦਾ ਨਾਮ ਨਹੀਂ, ਉਹਨਾਂ ਦਾ ਵੀ ਆ ਜਾਵੇ। ਅਤੇ ਅਸੀਂ ਸਰ ਤੁਹਾਨੂੰ ਬਹੁਤ ਬਹੁਤ ਕੰਗਰੈਚੁਲੇਸ਼ਨ ਕਹਿੰਦੇ ਹਾਂ ਕਿਉਂਕਿ ਇੰਨੇ ਘੱਟ ਟਾਈਮ ਵਿੱਚ ਤੁਹਾਡੇ ਹੋਟਲ ਨੇ ਇੰਨਾ ਵੱਡਾ ਨਾਮ ਕਮਾਇਆ ਅਤੇ ਹੋਪ ਕਰਦੇ ਹਾਂ ਕਿ ਤੁਹਾਡੀ ਹੋਰ ਤਰੱਕੀਆਂ ਰੱਬ ਬਖਸ਼ੇ ਅਤੇ ਇੱਦਾਂ ਹੀ ਤੁਹਾਡਾ ਨਾਮ ਚੜ੍ਹਦਾ ਰਹੇ। ਥੈਂਕ ਯੂ ਸੋ ਮਚ ਸਰ। ਸੋ ਦੋਸਤੋ, ਇਸੀ ਗੱਲਬਾਤ ਹੋਟਲ ਦੇ ਓਨਰ ਸਰ ਨਾਲ, ਅਤੇ ਹੁਣ ਅਸੀਂ ਚੱਲਦੇ ਹਾਂ ਆਪਣੇ ਅਗਲੇ ਵੈਨਿਊ 'ਤੇ। ਫਿਰ ਦੇਰ ਕਾਹਦੀ, ਆ ਜਾਓ। ਹਾਂਜੀ ਦੋਸਤੋ, ਫਿਰ ਕਿਵੇਂ ਤੁਹਾਨੂੰ ਲੱਗੀ ਅੱਜ ਦੀ ਅੰਮ੍ਰਿਤਸਰ ਦੀ ਸੈਰ? ਬਈ ਵਧੀਆ ਲੱਗੀ ਹੋਏਗੀ, ਆਫਟਰ ਆਲ ਤੁਹਾਡੀ ਆਪਣੀ ਪ੍ਰਿਆ ਨੇ ਜੋ ਤੁਹਾਨੂੰ ਸੈਰ ਕਰਾਈ ਸੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਸਭ ਕੁਝ ਬਹੁਤ ਪਸੰਦ ਆਏਗਾ, ਜਿਵੇਂ ਅਸੀਂ ਲੋਕਾਂ ਨਾਲ ਰੂਬਰੂ ਹੋਏ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਏਗਾ। ਅਤੇ ਕਿਉਂਕਿ ਹੁਣ ਸਮਾਂ ਹੋ ਗਿਆ ਜਾਣ ਦਾ, ਜਾਣਾ ਤਾਂ ਪੈਣਾ ਹੀ ਹੈ, ਅਤੇ ਅਸੀਂ ਆਵਾਂਗੇ, ਫਿਰ ਆਵਾਂਗੇ ਅਗਲੇ ਐਪੀਸੋਡ ਵਿੱਚ ਇੱਕ ਨਵੀਂ ਥਾਂ ਵੱਖਰੇ ਵੱਖਰੇ ਨਜ਼ਾਰਿਆਂ ਨਾਲ, ਅਤੇ ਰੂਬਰੂ ਹੋਵਾਂਗੇ ਉੱਥੇ ਦੇ ਵੱਖਰੇ ਵੱਖਰੇ ਲੋਕਾਂ ਨਾਲ। ਤਦ ਤੱਕ ਮੈਨੂੰ ਇਜਾਜ਼ਤ ਦਿਓ, ਆਪਾਂ ਚੱਲਦੇ ਹਾਂ। ਸ਼ਿਵਰਾਤਰੀ, ਸ਼ਬਾ ਖੈਰ। ਹਾਂ, ਪਰ ਜਿਵੇਂ ਮੈਂ ਕਹਿੰਦੀ ਹਾਂ, ਹਮ ਹੈ ਰਾਹੀ ਪਿਆਰ ਕੇ, ਫਿਰ ਮਿਲੇਂਗੇ ਚਲਤੇ ਚਲਤੇ। ਬਾਏ ਬਾਏ। ਮਾਂ ਕੇ ਹੱਥ ਕਾ ਖਾਣਾ ਤੋ ਹਮੇਸ਼ਾ ਹੀ ਲਜ਼ੀਜ਼ ਹੋਤਾ ਹੈ। ਅਰੇ ਨਹੀਂ ਬੇਟਾ, ਖਾਣਾ ਅੱਜ ਮੈਨੇ ਨਹੀਂ, ਬਹੂ ਨੇ ਬਣਾਇਆ ਹੈ। ਇਹ ਖਾਣੇ ਕਾ ਜਾਦੂ ਹੈ ਯਾ ਤੁਮਾਰੇ ਹੱਥੋਂ ਕਾ? ਯੇ ਮੇਰੇ ਮਸਾਲੋ ਕਾ ਜਾਦੂ ਹੈ, ਮਹਿਕ ਮਸਾਲੇ। ਸਿਹਤ ਹੈ ਤੋ ਜ਼ਿੰਦਗੀ ਹੈ, ਔਰ ਜਬ ਸਿਹਤ ਕੀ ਬਾਤ ਹੋਗੀ ਤੋ ਪੁਖਰਾਜ ਐਲੋਵੇਰਾ ਸੇ ਸ਼ੁਰੂਆਤ ਹੋਗੀ, ਜੋ ਨਾ ਕੇਵਲ ਆਪਕੋ ਬਿਮਾਰੀਓਂ ਸੇ ਬਚਾਏ ਬਲਕਿ ਸਵਸਥ ਔਰ ਖੂਬਸੂਰਤ ਵੀ ਬਨਾਏ। ਪੁਖਰਾਜ, ਮਾਂ ਕੇ ਹੱਥ ਕਾ ਖਾਣਾ ਤੋ ਹਮੇਸ਼ਾ ਹੀ ਲਜ਼ੀਜ਼ ਹੋਤਾ ਹੈ। ਅਰੇ ਨਹੀਂ ਬੇਟਾ, ਖਾਣਾ ਅੱਜ ਮੈਨੇ ਨਹੀਂ, ਬਹੂ ਨੇ ਬਨਾਇਆ ਹੈ। ਯੇ ਖਾਣੇ ਕਾ ਜਾਦੂ ਹੈ ਯਾ ਤੁਮਾਰੇ ਹੱਥੋਂ ਕਾ? ਯੇ ਮੇਰੇ ਮਸਾਲੋਂ ਕਾ ਜਾਦੂ ਹੈ, ਮਹਿਕ ਮਸਾਲੇ।